बहुत बड़ा विषय है धर्म का, छोटा विषय नहीं है। समाज सुधार भी है, आर्थिक विषय भी है, गवर्न लोगों के मतलब है जेड़ा राज करना यह भी विषय है, किवें करना, जुल्म नहीं करना, धक्का नहीं करना, सारे विषय ही ने इहदे विच तां। फिर उहदे अलावा परलोक का सुधार किवें करना, मेन विषय तो परलोक का इहदा धर्म का, आ लोक का तो सिर्फ छोटा विषय है, ऐ संसार का विषय लोकां च ठीक ठाक रहना, सारयां दे काम आउणा, सारयां दा भला सोचना, बुरे दा भी भला करना, इह तां इक उहदे सुभाअ दा हिस्सा है, गुरमुख दे सुभाअ दा हिस्सा है। कहो असल तैयार करता उहदा परलोक है धर्म दा, समाज सुधार दा कित्थे विषय परलोक, समाज सुधार वाले दा विषय कित्थे परलोक, समाज सुधार का आदमी धर्म के विरोधी होंगे, धर्म विरोधी होंगे, कहते होंगे असि धर्म जेड़ा माया ना जोड़ के ही रख रहे है, परलोक का विरोधी है, परलोक संभाल नहीं दिता, परलोक की गल त्याग फिर वह तो भरम बुलाने वाली गल है। जेड़े कम आया संसार के आदमी वह कम उसे याद ही नहीं होने दिता, समाज सुधार का आदमी उसकी तो गल नहीं करता, उसकी गल ना करनी भी अपराध है, उस विषय को त्याग देना भी अपराध है, उसकी मत मारी हुई है। फिर समाज सुधार विषय होता है सरकार का, राजे का विषय हो सकता है, देवत्या का विषय हो सकता है, विष्णु का विषय हो सकता है, शिवजी का विषय नहीं है समाज सुधार, इतने ही फर्क है। समाज सुधार शिवजी का विषय नहीं है, उन्हें कहना राज करना, उसका परलोक का विषय ज्यादा, समाज सुधार का विषय नहीं, समाज छड़ी फिरता, इस करके वह भी इनकम्पलीट है, उन्होंने भी नहीं मन, वो जति सदा युगत ने जाने रजे नुकसान गया, कारोबार भी नहीं छोड़ना, समाज सुधार के भी रखना एक पैर, समाज नाल भी चलना, समाज सुधार भी जरूरी है, पर टारगेट पर लोग लाई है, लोग सुखी पर लोग सारे दो विषय ने, दो विषय ने, दो ही हथे लड्डू ने, विष्णु वालिया ने परलोक छड़ता, शिवजी वाले ने आ लोग छड़ता, दोए नहीं रहे दोवों को दोए नहीं रहे, दोए तो शहीद हो गए, जेडे ब्रह्मज्ञानी ने बेचारे ने ब्रह्म ऋषि ने उन्होंने दोए रखे ने, पैदल चले ने, दो पैर इधर ने दो इधर ने, उन्होंने एक एक पैर है, एक पैर वाला दरख्त उ रह जाता गां नहीं तुर सकता, दो पैर वाला आदमी गां वो तुरद, दो पैर ने आदमी दे ताई गां तुरद, एको पैर होंगे गां कि तुरद, दो पैर वाले का ज्ञान कह तुरूगा, एक पैर वाले का ज्ञान कह तुर नहीं सकता, तो जोगी का ज्ञान कह तुर रहा, विष्णु का ज्ञान जे गां तुरूगा तो साइंस वाला तुरूगा, वह विनाशकारी विकास और विनाश, जे तो तुरूगा संसारी राजे का ज्ञान वह होंगे विकास और विनाश। पिछे भी देख लो ऋषि मुनि की कर देते, वो रथ निकलिया जी उथे, वो निकलिया चक्कर निकलिया जी, धनक निकलिया जग चो, तीर निकले फला की, मौत का समान निकलिया, और की है वो की सी मौत का समान अपने विरोधी के खिलाफ, यह भी विनाश का ही समान सी, इन्होंने कोल भी और कुछ नहीं सी। शिवजी का मतलब नहीं सी ज्ञान च, ज्ञान च उन्हें संसारी ज्ञान तो नहीं उन्हें बल गया,
पर दिशा ही होकर माया ने जुड़ गया। जेड़ा वो ज्ञान सी ना आत्म ज्ञान, आत्मा ना रिलेटेड शरीर ना रिलेशन करके वो तो रुक गया। इस करके जोगियां नाले गल की है गुरबाणी ने, इन्हों चलाने की गल की है, क्या नंगे क्या बांधे शाम शाम यही गल सतमराम जमनी जी ने सतमराम। इन्होंने कहा तुम चलो अगे विष्णु जी का गले नहीं है, गले गले जोगियां दी है शब्द बिंद राख जो तरीके भाई क्यों ना परम कत पाई। ये भी जोगिया भी जोगिया गल देवत्या वास्ते सही नहीं, शिवजी वाले दी है जो बिंद राख के तरीके जत करके खुसरे क्यों ना परम कत पाई। ये भी छो, ये भी छो, छाया उन्होंने कह के। हाँ जी, कहो कबीर सुरु नर भाई राम नाम बिन किन गत पाई। बाकी हम सारे कहती गल सारे नर भाई कहता ना सारे संसार वास्ते गल राम नाम ते बिना गति किने पाई। अज से एक आदमी की गल दसो गट पाई, गट पाई का किदा ज्ञान गहां वध्या ने इत्थे खड़ा है। ज्ञान गहां उहदा वध्या तुरथे ही उह पहुंचा जिन्हों नाम मिलिया है, जिन्हें आत्म ज्ञान समझे है। जो आत्म ज्ञानी सी आत्मदर्शी सी उहदे कोल तुरदा ज्ञान है, बाकी किसे कोल नहीं है। हाँ जी, गौड़ी कबीर जी संध्या प्रात इशनान कराही जो पवे दादुर पानी माही। ये है का हुण पंडित आ गया, हुण पढ़ लिया पांडा या उहदा चेले सुबह शाम इशनान करदे ने संध्या प्रात इशनान कराही। कोई संत भी ने इन्हां दे उबाल आले चिट्टे कपड़े आले ओ भी संध्या प्रात इशनान करन आले ने। ज्यो पए दादर रात होता सुबह प्रातः काल सवेरे और शाम नू दो टाइम नहाउण इशनान कराही। जिहने समझ लो भी पानी डड्डू पानी जे रहिंदे ने इशनान लफ वरतता वह इशनान कह देने। असल च गुरबाणी नहीं इशनान बनती, भावे इशनान नहीं बनती गुरबाणी, पर वह अपने आप इशनान कह दे रहे उन्होंने भाषा जो इशनान कह तुम इशनान जरा करते हो इशनान कहते हो वह डड्डू वाली गल है। पानी च रेंदे ने जेडे इशनान नहीं है कह का मतलब इशनान नहीं होंगे है, इशनान ना मन साफ होंगे होंगे। जो पा राम राम रतना नहीं ते सब धर्म राय कह जाही। जिन्हां नूं राम नाम दा रंग नहीं ना चढ़दा, जिहड़े राम नाम दा ज्ञान नहीं लैंदे उह धर्म राय दे जांदे ने, दूआ जन्म मिलदा उहनां नूं, उहनां दा लेखा पुन पाप दा हुंदा। उह मरदे ने जिहड़े मरदे ने धर्म राय दे उही जांदे ने, जिहड़े मरदे ही नहीं उहनां ने जिहड़े हथकड़ी ला के जांदे ना हथकड़ी ला के निकलदे ने शरीर चों ਉਹ ਧਰਮ ਰਾਏ ਦੇ ਪੇਸ਼ ਹੁੰਦੇ ਨੇ ਜਾ ਕੇ। ਜਿਨ੍ਹਾਂ ਨੇ ਰਾਮ ਕਾ ਮਰ ਮਰ ਗਏ ਜਿਹਨੇ ਰਾਮ ਨਾਲ ਜਾਣਿਆ, ਰਾਮ ਨਾਮ ਰਾਧਾ ਜਿਹਨੇ ਰਾਮ ਨੂੰ ਜਾਣ ਲਿਆ, ਰਾਮ ਨੂੰ ਆਪਣੇ ਅੰਦਰ ਜਾਣ ਲਿਆ ਆਪਣੇ ਮੂਲ ਨੂੰ। ਰਾਮ ਅੰਦਰ ਹੀ ਹੈ ਨਾ, ਜਿਹਨੇ ਆਪਣੇ ਮੂਲ ਨੂੰ ਜਾਣ ਲਿਆ ਵੀ ਮੈਂ ਹੀ ਰਾਮ ਆਤਮ ਰਾਮ ਨੇ ਉਹ ਪ੍ਰਵਾਨ ਉਹਦਾ ਦੁਬਾਰਾ ਜਨਮ ਕਿਵੇਂ ਹੋਜੂ, ਕਾਹਦੇ ਵਾਸਤੇ ਹੋਊ ਜਨਮ ਜੇ ਹੋਊ ਉਹਦਾ ਕਾਹਦੇ ਵਾਸਤੇ ਹੋਊ, ਕਿਹੜੀ ਗੱਲ ਦੀ ਲੋੜ ਹੈਗੀ ਉਹਨੂੰ ਹੋਰ ਕਹਾ। ਰਾਮ ਤੋਂ ਵੱਡਾ ਤਾਂ ਕੋਈ ਹੁੰਦਾ ਹੀ ਨਹੀਂ, ਰਾਮ ਤੋਂ ਵੱਡਾ ਤਾਂ ਹੈ ਨਹੀਂ ਕੋਈ, ਰਾਮ ਤੋਂ ਵੱਡਾ ਸਿਰਫ ਰਾਜਾ ਰਾਮ ਹੈ। ਰਾਜਾ ਰਾਮ ਹੁਕਮ ਨੂੰ ਕਿਹਾ ਹੋਇਆ ਹੁਕਮ, ਹੁਕਮ ਦਾ ਰਾਜ ਹੈ ਨਾ, ਰਾਜ ਹੁਕਮ ਦਾ। ਰਾਮ ਰਾਮ ਤਾਂ ਸਾਰੇ ਹੀ ਦੇ ਹੋ, ਹੁਕਮ ਰਾਜ ਕਰਦਾ, ਹੁਕਮ ਵੱਡਾ ਸਾਰਿਆਂ ਨੂੰ, ਸੰਵਿਧਾਨ ਵੱਡਾ ਹੈ। ਸਾਡੇ ਸੰਵਿਧਾਨ ਨੀ ਵੱਡਾ, ਬਣਾਇਆ ਕਿਹਦਾ, ਬਣਾਇਆ ਇਹਨਾਂ ਦਾ ਹੀ ਹੈ, ਜਿਹਨਾਂ ਨੇ ਬਣਾਇਆ ਉਹੀ ਸਹੁੰ ਖਾਂਦੇ ਨੇ ਉਹਦੀ। ਵੱਡਾ ਸੰਵਿਧਾਨ ਹੈ, ਆਦਮੀ ਵੱਡਾ ਨਹੀਂ ਹੈ ਜਿਹਨੇ ਬਣਾਇਆ ਉਹ ਵੀ ਨੀ ਵੱਡਾ, ਜਿਹਨਾਂ ਨੇ ਬਣਾਇਆ ਸਾਰੇ ਰਲ ਕੇ ਵੀ ਨੀ ਵੱਡੇ ਉਹ ਵੀ ਉਹ ਸੰਵਿਧਾਨ ਦੇ ਅੰਡਰੇ ਨੇ।
इस करके हुक्म अंदर सब जिन्हों ने बनाया वह भी हुक्म के अधीन ने, जे हुक्म की मुखालफत करके वह भी कोई कर गया वह भी उस हारी थले आजूगा। हुक्म बनाने जिहड़ा हकदार है जे हुक्म की अनूली उहदे भी होगी वह भी उत्थे आ गया, उहदे भी दफा उही लागू हो जानी है। राव काया रत बहु रूप रचाही तिनको दया सुपने भी नाही। काया रत ਉਹ ਜਿਹੜੇ ਸਿਰਫ ਸਰੀਰ ਨਾਲ ਰਚੇ ਹੋਏ ਨੇ, ਦੇਖੋ ਇੱਥੇ ਕਾਇਆ ਚਾਹੇ ਅੰਦਰਲੇ ਸਰੀਰ ਨੂੰ ਕਿਹਾ ਹੋਇਆ, ਇੱਥੇ ਇਸ਼ਨਾਨ ਔਰ ਕਾਇਆ ਵਾਲੇ ਸਰੀਰ ਨੂੰ ਜਾਣ ਕੇ ਕਿਹਾ ਕਿ ਕਾਇਆ ਬਣਦੇ ਨੇ, ਪੰਡਿਤ ਕਾਇਆ ਨੂੰ ਬਣਦੇ ਨੇ ਨਾ, ਤੇ ਉਹਦੇ ਮਾਇਆ ਨੇ ਕਹਿੰਦੇ ਨੇ ਕਾਇਆ ਧੋਰੇ ਕਾਇਆ ਕਾਇਆ ਸ਼ੁੱਧ ਕਰ ਕਾਇਆ ਸ਼ੁੱਧ ਕਰਕੇ ਆਏ ਆ, ਸਰੀਰ ਨੂੰ ਨਹਾ ਕੇ ਕਾਇਆ ਨੂੰ ਸ਼ੁੱਧ ਕਹਿੰਦੇ ਨੇ ਉਹ, ਇਹ ਉਹਨਾਂ ਦੀ ਬੋਲੀ ਚ ਬੋਲਿਆ ਹੋਇਆ, ਗੁਰਬਾਣੀ ਦੀ ਭਾਸ਼ਾ ਨਹੀਂ ਹੈ ਇਹ। ਕਾਇਆ ਰੱਤ ਬਹੁ ਰੂਪ ਰਚਾਹੀ ਜੁੜੇ ਤਾਂ ਸਰੀਰ ਨਾਲ ਹੋਏ ਨੇ, ਅੱਡ ਅੱਡ ਤਰ੍ਹਾਂ ਦੇ ਚਾਹੇ ਭੇਸ ਨੇ ਸਾਰਿਆਂ ਦੇ, ਸਾਰੇ ਹੀ ਲੈ ਲਏ ਹੁਣ ਬੱਚੇ ਦੇ, ਸਾਰੀਆਂ ਮੱਤਾਂ ਹੀ ਲੈ ਲਈਆਂ, ਇਕੱਲੇ ਪੰਡਿਤ ਨੂੰ ਛੱਡ ਕੇ ਜਿੰਨੀਆਂ ਵੀ ਮੱਤਾਂ ਨੇ ਦੇਹਧਾਰੀ ਨੇ, ਚਾਹੇ ਉਹਨਾਂ ਨੇ ਆਪਣੇ ਭੇਖ ਅੱਡ ਅੱਡ ਜਿੰਨੇ ਮਰਜ਼ੀ ਨੇ, ਰੂਪ ਭੇਖ ਨੂੰ ਕਹਿੰਦੇ ਨੇ ਨਾ, ਰੂਪ ਰਚਾਹੀ ਜੁੜੇ ਹੋਏ ਸਰੀਰ ਨਾਲ ਨੇ, ਭੇਖ ਚਾਹੇ ਜਾਂ ਉਹਨਾਂ ਦੇ ਅੱਡੋ ਅੱਡ ਨੇ ਜਿੰਨੇ ਵੀ ਮਰਜ਼ੀ ਨੇ, ਕਾਇਆ ਰੱਤ ਬਹੁ ਰੂਪ ਰੂਪ ਭੇਖ ਨਾ ਬਦਲ ਗਿਆ ਨਾ, ਭੇਖ ਰੂਪ ਆ ਗਿਆ। ਤਿਲਕੋ ਦਇਆ ਸੁਪਨੇ ਪੀ ਨਾਹੀ, ਇਹ ਸਾਰਿਆਂ ਨੂੰ ਸੁਪਨੇ ਚ ਵੀ ਦਇਆ ਨਹੀਂ ਹੁੰਦੀ, ਕਿਉਂ ਨੀ ਹੁੰਦੀ, ਕੀ ਗੱਲ ਹੈ? ਇਹ ਜਾਣ ਕੇ ਜੰਮਦੇ ਜਾਲ ਚ ਫਸਾ ਰਹੇ ਹੁੰਦੇ ਨੇ ਲੋਕਾਂ ਨੂੰ ਜਾਣਦੇ ਹੋਏ ਵੀ ਸਾਡੇ ਧਰਮ ਚ ਕੁਛ ਨੀ ਮਿਲ ਰਿਹਾ, ਫਿਰ ਵੀ ਜੀਵਨ ਭ੍ਰਸ਼ਟ ਕਰ ਲੈਂਦੇ ਸਾਰਿਆਂ ਦਾ। ਗੁਰਬਾਣੀ ਕੀ ਕਹਿ ਰਹੀ ਹੈ ਇਸ ਵਿਸ਼ੇ ਤੇ? ਹਿਰਨਾ ਬਾਜਾਂ ਤੇ ਸਿੱਖਦਾਰਾਂ ਇੰਨਾ ਪੜਿਆ, ਆਹ ਗੱਲ ਹੈ ਐਸੇ ਦੀ ਵੀ ਆਖਿਆ, ਹਿਰਨਾ ਬਾਜਾ ਉਹ ਬਾਹਰ ਦੇ ਵਿੱਚ ਹੈ ਇਹ ਗੱਲ ਵੀ ਆਖਿਆ ਕੀ, ਹਿਰਨਾ ਬਾਜਾਂ ਤੇ ਸਿੱਖਦਾਰਾਂ ਇੰਨਾ ਪੜਿਆ ਨਾ, ਕੋਈ ਤਾਂ ਇਹਨਾਂ ਚ ਹਿਰਨ ਨੇ ਕੋਈ ਬਾਜ ਨੇ ਕੋਈ ਸਾਕਤ ਨੇ, ਜਿਵੇਂ ਹਿਰਨਾ ਬਾਜ ਪੜ੍ਹ ਲੈਂਦੇ ਨੇ ਗਿਆਨ, ਹਿਰਨ ਹਿਰਨਾਂ ਨੂੰ ਫਸਾਉਂਦਾ ਬਾਜ ਬਾਜਾਂ ਨੂੰ ਫਸਾਉਂਦਾ, ਇਵੇਂ ਸਾਕਤ ਆਦਮੀ ਗਿਆਨ ਪੜ ਕੇ ਫਸਾਉਂਦੇ ਨੇ ਆਦਮੀ ਨੂੰ ਜੰਮਦੇ ਜਾਲ ਚ, ਸਿੱਖਦਾਰਾਂ ਇੰਨਾ ਪੜਿਆ ਨਾ, ਫਾਈ ਲੱਗੀ ਫਾਈ ਤਾਂ ਪਹਿਲੇ ਲੱਗੀ ਹੋਈ ਹੈ, ਜੰਮਦਾ ਜਾਲ ਤਾਂ ਪਹਿਲੇ ਲੱਗਿਆ ਹੈ, ਜਾਤ ਪਾਇਨ ਆਦਮੀ ਨੂੰ ਫਸਾ ਰਹੇ ਨੇ, ਪਰਲੋਕਦਾਰਾਂ ਰੋਕੀ ਬੈਠੇ ਨੇ ਲੋਕ ਸਾਰੇ, ਅੱਗੇ ਨਹੀਂ ਥੋ ਪਰਲੋਕ ਜਿਹਨਾਂ ਵਾਸਤੇ ਜਗ੍ਹਾ ਕਿੱਥੇ, ਆਹੀ ਗੱਲ ਕਹੀ ਹੋਈ। ਤਿਨਕੋ ਦਇਆ ਸੁਪਨੇ ਪੀ ਨਾਹੀ, ਇਹਨਾਂ ਦੇ ਵਿੱਚ ਦਇਆ ਨਹੀਂ ਹੈ ਸੁਪਨੇ ਵਿੱਚ ਵੀ, ਦਇਆ ਹੈ ਉਹ ਤਾਂ ਲੋਕਾਂ ਨੂੰ ਵਸਾ ਰਹੇ ਨੇ, ਉਹ ਦਇਆ ਦਾ ਪ੍ਰਚਾਰ ਕਰਦੇ ਨੇ, ਕਰ ਕੀ ਰਹੇ ਹੋ ਤੁਸੀਂ, ਆਪਣੇ ਅੰਦਰ ਝਾਕ ਕੇ ਦੇਖ ਲੈਣੇ ਇਹ ਕਰ ਰਹੇ ਨੇ ਨਹੀਂ ਕਰ ਰਹੇ, ਗੁਰਬਾਣੀ ਕਹਿੰਦੀ ਹੈ ਇਹ, ਅਸੀਂ ਤਾਂ ਵਿਆਖਿਆ ਕੀਤੀ ਹੈ ਜੀ, ਕਬੀਰ ਕਹਿ ਰਿਹਾ ਜੇ ਵਿਆਖਿਆ ਗਲਤ ਕੀਤੀ ਹੈ ਸਾਨੂੰ ਦੱਸ ਦੇਣ ਵੀ ਭਾਈ ਤੁਸੀਂ ਗਲਤ ਵਿਆਖਿਆ ਕਰਦੇ ਹੋ, ਘਬਰਾਉਂਦੇ ਕਰਦੇ ਨੇ ਸਾਰੇ ਖਰਾਬ ਕੇ ਹੁੰਦੇ ਨੇ ਗੁਰਬਾਣੀ ਤੇ, ਆਹ ਕਹਿ ਰਹੀ ਹੈ ਗੁਰਬਾਣੀ ਨੇ ਸਾਰਿਆਂ ਨੂੰ ਸਾਰੀਆਂ ਮੱਤਾਂ ਨੂੰ, ਇਹ ਅੰਦਰੋਂ ਸਾਰੇ ਹਿੱਲ ਜਾਂਦੇ ਨੇ ਲੋਕ ਉਹਨਾਂ ਨੂੰ ਬੜੇ ਬੜੇ, ਉਹਦੇ ਮੰਦੀ ਹੈ ਗੁਰੂ ਬਣੀ ਬੈਠੀ ਹੈ, ਗੁਰਬਾਣੀ ਕਹਿੰਦੀ ਤੁਹਾਡੇ ਅੰਦਰ ਦਇਆ ਹੀ ਨਹੀਂ, ਲੋਹ ਦੀ ਕੋਈ ਚੀਜ਼ ਹੈ ਨੀ, ਤੁਸੀਂ ਕਸਾਈ ਹੋ, ਦਇਆ ਮੈਨੂੰ ਸਿੱਧਾ ਕਸਾਈ, ਕਿੱਡਾ ਹੀ ਬੜਾ ਸਿੱਧ ਹੋਵੇ ਜੇ ਦਇਆ ਨਹੀਂ ਹੈ ਤਾਂ ਕਸਾਈ ਹੈ, ਉੱਥੇ ਦਇਆ ਮੈਨੂੰ ਸਿੱਧ ਕਸਾਈ ਕਸਾਈ ਹੋ ਗਏ ਨਾ, ਤੇ ਇਹਨਾਂ ਨੂੰ ਸੁਪਨੇ ਚ ਦਇਆ ਨੀ, ਇਹਨਾਂ ਨੂੰ ਫਿਰ ਕਸਾਈ ਹੋਏ ਨਾ, ਫਿਰ ਦੂਰਾ ਵਰਸ਼ਨ ਇੱਕ ਹੋਰ ਹੈ, ਦਇਆ ਮੈਨੂੰ ਸਿੱਧ ਕਸਾਈ, ਮੇਰੇ ਦਇਆ ਤੇ ਸਿੱਧ ਵੀ ਹੋਏ ਕਸਾਈ ਹੈ, ਦਇਆ ਵੀ ਨੀ ਅੰਦਰ ਕਸਾਈ ਹੈ, ਉਹ ਦੁਨੀਆਂ ਵਰਦੀ ਹੋਵੇ ਭੁੱਖ ਮਰੀ ਨਾ, ਅਰਬਾਂ ਖਰਬਾਂ ਦੇ ਤੁਹਾਡੇ ਮੰਦਰਾਂ ਚ ਪਿਆ ਹੋਵੇ ਪੈਸਾ, ਤੁਸੀਂ ਕਸਾਈ ਨੇ ਕੀ ਹੋਰ, ਤੁਹਾਡਾ ਖਰਬਾਂ ਰੁਪਈਏ ਦੇ ਤੁਹਾਡੇ ਹੀਰੇ ਜਵਾਹਰਾਂ ਤੁਸੀਂ ਪੈਸੇ, ਹੁਣ ਕਸਾਈ ਨੀ ਕੀ ਹੋ, ਤੁਸੀਂ ਕੀ ਕਰੋਗੇ ਤੁਸੀਂ ਪੈਸੇ ਨੂੰ, ਕਸਾਈ ਨੇ ਕੀ ਹੋ ਤੁਸੀਂ, ਤੁਸੀਂ ਮਰਦਿਆਂ ਨੂੰ ਦੇਖੀ ਜਾਂਦੇ ਚੁੱਪ ਕਰੇ, ਇਹ ਤਾਂ ਤੁਹਾਡਾ ਟੈਸਟ ਲੈ ਕੇ ਦੇਖ ਰਿਹਾ, ਪਰਮੇਸ਼ਰ ਸਭ ਕੁਝ ਦੇ ਸਕਦਾ ਪਰ ਤੁਹਾਨੂੰ ਸਾਦਾ ਕਰ ਰਿਹਾ, ਸਿੱਧ ਕਰ ਲਿਆ, ਲੋਕਾਂ ਨੂੰ ਵੀ ਕਸਾਈ ਨੇ, ਇਹਨਾਂ ਨੂੰ ਗੁਰੂ ਨਾ ਮੰਨੋ, ਤੁਹਾਡਾ ਪੜਦਾ ਜ਼ਾਹਰ ਕਰ ਰਿਹਾ, ਆ ਕਰਕੇ ਉਹ ਕਿਤੇ ਇਹਨਾਂ ਨੂੰ ਭੁੱਖੇ ਤਾਂ ਨੀ ਮਰਨ ਦਿੰਦਾ,
ਉਹ ਸਭ ਕੁਛ ਕਰ ਸਕਦਾ ਪਰ ਜਾਣ ਕੇ ਨਹੀਂ ਕਰਦਾ, ਕਾਫੀ ਕੁਛ ਇਸ ਕਰਕੇ ਕਰ ਰਿਹਾ ਤਾਂ ਕਿ ਪਬਲਿਕ ਨੂੰ ਤੁਹਾਡੇ ਬਾਰੇ ਗਿਆਨ ਹੋਵੇ। ਆਹ ਜਿਹੜਾ ਗਾਹਾਂ ਦੇ ਆਦਮੀ ਨੇ ਬੋਲਣੀ ਹੈ ਗੱਲ, ਕਿਸੇ ਗਰਾਊਂਡ ਦੇ ਹੀ ਬੋਲਣਗੇ ਨਾ, ਜੋ ਇੱਥੇ ਹੈ ਉਹ ਦੇਖ ਕੇ ਹੀ ਬੋਲ ਰਹੇ ਨੇ, ਕੀ ਬੋਲ ਰਹੇ ਨੇ, ਸੋ ਬੋਲੇ ਜੋ ਵੇਖਿਆ ਗੁਰਬਾਣੀ ਤਾਂ ਉਹ ਬੋਲੀਏ ਜੋ ਅੱਖੀ ਦੇਖਿਆ। ਉਹਨਾਂ ਦੇ ਵਿੱਚ ਸੁਪਨੇ ਚ ਵੀ ਦਇਆ ਨੀ ਹੁੰਦੀ, ਹੁਣ ਸਾਨੂੰ ਦੀਦਾ ਨੀ, ਉਹ ਅਰਬਾਂ ਖਰਬਾਂ ਰੁਪਈਏ ਚੜਦੇ ਨੇ, ਦੁਨੀਆਂ ਭੁੱਖੀ ਮਰਦੀ ਹੈ। ਆਤਮ ਹੱਤਿਆ ਕਰਦਾ ਕੋਈ ਕੁਛ ਕਰਦਾ, ਤੁਸੀਂ ਰੁਪਈਆ ਕਰਨਾ ਕੀ ਹੈ? ਇਹਨਾਂ ਮੰਦਰਾਂ ਵਾਲਿਆਂ ਨੇ ਗੁਰਦੁਆਰੇ ਵਾਲਿਆਂ ਨੇ ਪੈਸੇ ਕਰਨੇ ਕੀ ਨੇ? ਕੋਈ ਕਸਾਈ ਨੀ ਤੁਸੀਂ, ਹੋਰ ਕੀ ਹੋ, ਸਾਰੇ ਕਸਾਈ ਨੇ। ਜਿੰਨੇ ਦੋ ਨੰਬਰ ਦੇ ਧਰਮ ਨੇ ਇਹ ਸਭ ਕਸਾਈ ਨੇ। ਦੋ ਨੰਬਰ ਦਾ ਬੰਦਾ ਹੁੰਦਾ ਹੀ ਕਸਾਈ ਹੈ, ਜਾਂ ਨੰਬਰ ਦੋ ਲੱਗ ਗਿਆ, ਦੋ ਨੰਬਰ ਦਾ ਕੰਮ ਵੀ ਮਾੜਾ ਹੈ। ਸਰਕਾਰ ਦੋ ਨੰਬਰ ਦੇ ਕੰਮ ਨੂੰ ਚੰਗਾ ਸਮਝਦੀ ਹੈ। ਮਾਇਆ ਜਿੱਥੇ ਆ ਗਈ ਕੰਮ ਦੋ ਨੰਬਰ ਦਾ ਹੋ ਗਿਆ, ਇੱਕ ਨੰਬਰ ਦਾ ਕੰਮ ਹੈ ਨਾਮ ਨਾਲ, ਦੋਵੇਂ ਪਾਏ ਵਿਗੂਚੀ ਹੈ, ਜਾਂ ਭਾਵਨਾ ਦੂਈ ਪੈਦਾ ਹੋ ਗਈ ਅੰਦਰ, ਭੁੱਖ ਮਾਇਆ ਦੀ ਪੈਦਾ ਹੋ ਗਈ, ਜਿੱਥੇ ਮਾਇਆ ਦੀ ਲੋੜ ਜਿੱਥੇ ਮਹਿਸੂਸ ਹੋ ਗਈ ਉੱਥੇ ਕੰਮ ਦੋ ਨੰਬਰ ਦਾ ਸ਼ੁਰੂ ਹੋ ਗਿਆ। ਮਾਇਆ ਦਾ ਜਿੱਥੇ ਪ੍ਰਭਾਵ ਦਾ ਕੰਮ ਦੋ ਨੰਬਰ ਦਾ, ਗੁਰੂਆਂ ਨੇ ਦੋ ਨੰਬਰ ਦਾ ਕੰਮ ਮਾਇਆ ਕਰਕੇ ਹੁੰਦਾ, ਮਾਇਆ ਨੂੰ ਕੱਢ ਦਿਓ ਇੱਕ ਨੰਬਰ ਦਾ ਕੰਮ ਰਹਿ ਜੋ, ਮਾਇਆ ਨੂੰ ਕੱਢ ਦਿਓ ਦੋ ਨੰਬਰ ਖਤਮ। ਜਿੰਨਾ ਚਿਰ ਮਾਇਆ ਰਹੂ ਗੁਰਦੁਆਰੇ ਨੰਬਰ ਦੋ ਦਾ ਹੀ ਕੰਮ ਰਹੂ, ਇੱਕ ਦਾ ਹੋਣਾ ਹੀ ਨੀ ਇੱਥੇ। ਇੱਕ ਨੰਬਰ ਦੋ ਨੰਬਰ ਦਾ ਜੇ ਕੰਮ ਇਕੱਠਾ ਕਰ ਲਈਏ ਉਹਦੇ ਦੋ ਨੰਬਰੇ ਭਾਰੂ ਹੋ ਜਾਂਦਾ ਹੁੰਦਾ, ਜੇ ਇੱਕ ਨੰਬਰ ਦੋ ਨੰਬਰ ਇਕੱਠੇ ਕਰ ਲਈਏ ਨਾ। ਹਿੰਦੂ ਮਤ ਕੀ ਹੈ? ਇੱਕ ਨੰਬਰ ਦੋ ਨੰਬਰ ਦਾ ਕੰਮ ਇਕੱਠਾ ਹੈ। ਅਧਮ ਚਰਨਾਲੀ ਭਈ ਬ੍ਰਾਹਮਣੀ, ਬ੍ਰਾਹਮਣੀ ਮਤ ਅੱਧ ਤੋਂ ਬਾਅਦ ਚਰਨਾਲੀ ਹੋਈ ਹੈ, ਅੱਧ ਤੱਕ ਇੱਕ ਨੰਬਰ, ਅੱਧ ਤੇ ਬਾਅਦ ਦੋ ਨੰਬਰ ਹੈ, ਤੇ ਅੱਧ ਤੱਕ ਦਰਖਤ ਇੱਕ ਨੰਬਰ ਦਾ, ਗਾਂ ਫਲ ਫੁੱਲ ਤਾਂ ਦੋ ਨੰਬਰ ਜੇ ਲੱਗਣੇ ਨੇ ਜਾ ਕੇ, ਫਲ ਫੁੱਲ ਕਿੱਥੇ ਲੱਗਣੇ ਨੇ? ਉੱਪਰ ਜਾ ਕੇ, ਉੱਥੇ ਦੋ ਨੰਬਰ ਦਾ ਕੰਮ ਹੈ ਸਾਰਾ, ਗਿਆਨ ਦੋ ਨੰਬਰ ਦਾ, ਧਿਆਨ ਦੋ ਨੰਬਰ ਦਾ, ਫਲ ਫੁੱਲ ਜਿਹੜੇ ਉੱਤੇ ਲੱਗਣੇ ਨੇ ਦਰਖਤ ਨੂੰ ਜਾ ਕੇ, ਉਹ ਤਾਂ ਦੋ ਨੰਬਰ ਦਾ ਹੀ ਲੱਗਣੇ ਨੇ ਫਿਰ। ਇਸ ਕਰਕੇ ਸਾਰਾ ਕੋਈ ਦੋ ਨੰਬਰ ਦਾ ਹੀ ਫਲ ਫੁੱਲ ਨੇ, ਪ੍ਰਚਾਰ ਸਾਰਾ ਦੋ ਨੰਬਰ ਦਾ, ਉਹਦਾ ਮੂਲ ਦੇ ਮੂਲ ਬੰਧਨ ਦਾ ਮੂਲ ਚ ਪਿਆ ਥੱਲੇ, ਗੁਰਬਾਣੀ ਦਾ ਮੂੰਹ ਮੂੰਹ ਚ ਹੈ, ਮੰਨਣ ਚ ਨਹੀਂ ਹੈਗੀ। ਮੰਨਣ ਚ ਉਹ ਗੱਲ ਹੈ ਜਿਹੜੀ ਅਰਦਾਸ ਚ ਕਹਿੰਦੇ ਅਸੀਂ, ਜੋ ਅਰਦਾਸ ਚ ਕਹਿੰਦੇ ਉਹ ਮੰਨਣ ਚ, ਜੋ ਪਹਿਲਾਂ ਪੜ ਲੈਂਦੇ ਉਹ ਬਸ ਉਹ ਮੂੰਹ ਮੂੰਹ ਚ ਹੈ। ਜਿਨ ਮਨ ਹੋਰ ਮੁੱਖ ਹੋਰ, ਗੁਰਬਾਣੀ ਦਾ ਮੂੰਹ ਮੂੰਹ ਚ ਹੈ, ਮਨ ਵਿੱਚ ਕੀ ਹੈ? ਮਨ ਵਿੱਚ ਉਹ ਗੱਲ ਨਿਕਲਦੀ ਹੈ ਜਿਹੜੀ ਅਰਦਾਸ ਚ, ਉਹ ਗੁਰਬਾਣੀ ਤੋਂ ਉਲਟ ਨਿਕਲਦੀ ਹੈ, ਉਹ ਸਾਰਾ ਕੰਮ ਦੋ ਨੰਬਰ ਦਾ, ਫਲ ਫੁੱਲ ਉਹ ਨੇ। ਉਹੀ ਹੈ ਨਾਨਕ ਹੁਕਮ ਨੇ ਚੱਲੇ ਜੀ ਨਾਲ ਖਸਮ ਚੱਲੇ, ਉਹਦਾ ਉਲਟਾ ਉਹ, ਉੱਥੇ ਹੁਕਮ ਹੋ ਰਿਹਾ ਆਹ ਕਰੋ ਜੀ, ਉਹ ਕਰੋ ਜੀ, ਉਹ ਕਰੋ ਜੀ, ਉੱਥੇ ਅਰਦਾਸ ਕਿੱਥੇ ਹੋ ਰਹੀ ਹੈ? ਉਹ ਤਾਂ ਹੁਕਮ ਹੈ, ਹੁਕਮ ਨੂੰ ਅਰਦਾਸ ਕਹਿਤਾ, ਹੁਕਮ ਨੂੰ ਅਰਦਾਸ ਮੰਨ ਲਿਆ, ਤੁਸੀਂ ਮੰਨ ਲਿਆ ਹੋਊਗਾ, ਜਿਹਨੂੰ ਅਰਦਾਸ ਜਿਹਨੂੰ ਹੁਕਮ ਕਰਦਾ ਉਹ ਤੁਹਾਡੀ ਬੰਦਾ। ਉਹਨੇ ਤਾਂ ਇਹ ਲਿਖਿਆ ਸੀ ਸੱਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਤ ਬਾਲੇ ਪਾਸ, ਸੱਤ ਸੰਤੋਖ ਦੋ ਚੀਜ਼ਾਂ ਦੀ ਅਰਦਾਸ ਹੋਵੇ ਤਾਂ ਅਰਦਾਸ ਹੁੰਦਾ, ਤਾਂ ਹੀ ਸਦਕੇ ਪਾਸ ਪਹੁੰਚਦਾ। ਦੱਸੋ ਕਿਹੜੀ ਤੁਹਾਡੀ ਸੱਤ ਸੰਤੋਖ ਦੀ ਅਰਦਾਸ ਕੱਲ ਤੁਸੀਂ ਕੀਤੀ ਹੈ, ਕਿਹੜੀ ਉਹਨੇ ਸੁਣੀ ਨੀ? ਜੇ ਕਰਦੇ ਤਾਂ ਸੁਣਦਾ, ਨਾ ਸੁਣਦਾ ਗੁਰਬਾਣੀ ਝੂਠੀ ਹੈ, ਜੇ ਨਹੀਂ ਸੁਣਦਾ ਫਿਰ ਤੁਹਾਡੀ ਅਰਦਾਸ ਗਲਤ ਹੈ। ਤਾਂ ਹੀ ਕਿਹਾ ਸੀ ਨਾ ਜੋ ਗੁਰੂ ਬੋਲੇ ਸਭ ਕੁਝ ਜਾਣਦਾ, ਕਿ ਅੱਗੇ ਕੀ ਜਾ ਅਰਦਾਸ, ਅਰਦਾਸ ਦੀ ਲੋੜ ਕੀ ਹੈ ਕਰਨ ਦੀ? ਗੁਰੂ ਬੋਲੇ ਸਭ ਕੁਝ ਜਾਣਦਾ, ਤੁਸੀਂ ਜਿਹੜਾ ਅਰਦਾਸ ਘੜੀ ਘੜੀ ਕਰੀ ਜਾਂਦੇ ਹੋ ਕਦੇ ਕਰਦੇ ਹੋ? ਵਿਸ਼ਵਾਸ ਬਾਣੀ ਤੇ ਬਿਲਕੁਲ ਨਹੀਂ।
ਕੁੱਲ ਵੀ ਨਹੀਂ ਹੈ, ਇੱਕ ਪਰਸੈਂਟ ਵੀ ਨਹੀਂ ਹੈ ਵਿਸ਼ਵਾਸ। ਬਸ ਦੋ ਨੰਬਰ ਦਾ ਕੰਮ ਹੈ ਸਾਰਾ। ਉਹ ਮੂੰਹ ਮੂੰਹ ਚ ਬੜਿਆ ਹੋਇਆ, ਤਾਂ ਪਿਆਦ ਬੰਨੀ ਵੀ ਬੜਿਆ ਹੋਇਆ ਹੈ, ਲਿਖਿਆ ਹੋਇਆ, ਜੋ ਪੜ੍ਹ ਲੈਂਦੇ ਜਦੇ ਛੱਡ ਦਿੰਦੇ ਨੇ, ਚੇਤਾ ਵੀ ਨਹੀਂ ਹੈਗਾ। ਚੇਤਾ ਕਿਰਾਏ ਤੋਂ ਹੁੰਦਾ ਵੀ ਆਹ ਤਾਂ ਲਿਖੂ ਉੱਥੇ ਹੈਗਾ, ਤੁਸੀਂ ਐਂ ਕਰੀ ਜਾਂਦੇ ਹੋ। ਉਹ ਜੀ ਹੁਣ ਕੀ ਕਰੀਏ, ਹੁਣ ਬਸ ਚੱਲ ਪਿਆ, ਸਰਦਾ ਨਹੀਂ ਹੈ, ਲੋਕ ਕਹਿੰਦੇ ਨੇ ਅਰਦਾਸ ਕਰੋ। ਫਿਰ ਜੋ ਲੋਕ ਕਹਿੰਦੇ ਨਵਾਂ ਗ੍ਰੰਥ ਤਾਂ ਲੋਕਾਂ ਦਾ ਬਣਾ ਕੇ ਰੱਖ ਲਓ, ਇਹਨੂੰ ਚੱਕ ਦਿਓ, ਪਰ ਇਹਦੇ ਕੀ ਕਰੋਗੇ ਤੁਸੀਂ, ਦਿਖਾਵਾ ਕੀ ਰੱਖਿਆ ਕਰਦੇ। ਫਿਰ ਲੋਕਾਂ ਦੀ ਮਰਜ਼ੀ ਦਾ ਗ੍ਰੰਥ ਬਣਾ ਕੇ ਰੱਖੋ, ਇੱਥੇ ਇਹਨੂੰ ਛੱਡ ਦਿਓ ਪਿੱਛੇ, ਤੇ ਪਿੱਛੇ ਹਟ ਜਾਓ। ਫਿਰ ਤੁਹਾਨੂੰ ਕਿੰਨਾ ਕੁ ਚੜਾਵਾ ਆਉਂਦਾ, ਕਿੰਨੇ ਕੁ ਲੋਕ ਆਉਂਦੇ ਨੇ, ਫਿਰ ਦੱਸਾਂਗੇ। ਜਾਂ ਤੁਸੀਂ ਵਰਤਣੀ ਲੋਕਾਂ ਦੀ ਮਰਜ਼ੀ ਹੈ, ਲੋਕਾਂ ਦੀ ਮਰਜ਼ੀ ਦਾ ਇੱਕ ਗ੍ਰੰਥ ਬਣਾ ਕੇ ਰੱਖ ਲਓ, ਇਹਨੂੰ ਦਿਓ ਛੱਡ, ਫਿਰ ਤੁਹਾਨੂੰ ਪਤਾ ਲੱਗੂ ਵੀ ਅਸਲ ਚ ਗੱਲ ਕੀ ਹੈ। ਇਹ ਜਿਹੜਾ ਅਪਰਾਧ ਕਰੀ ਜਾਂਦੇ ਹੋ, ਪਰਹੂਏ ਕਿੱਥੇ। ਚਾਰ ਚਰਨ ਕਹੇ ਬਹੁ ਆਗਰ, ਸਾਧੂ ਸੁਖ ਪਾਵੇ ਕਲ ਸਾਗਰ। ਚਾਰ ਚਰਨ ਕਹੇ ਬਹੁ ਆਗਰ, ਉਹ ਕਹਿੰਦੇ ਨੇ ਚਾਰ ਚਰਨ ਨੇ ਧਰਮ ਦੇ, ਧਰਮ ਦੇ ਚਾਰ ਚਾਰ ਪਦਾਰਥ, ਜੇ ਕੋਈ ਮੰਗਾ ਹੈ ਸਾਧਨਾਂ ਦੀ ਸੇਵਾ ਅਲੱਗ ਹੈ, ਨਾਲੇ ਕਹਿੰਦੇ ਚਾਰ ਪਦਾਰਥਾਂ ਦੀ ਲੋੜ ਹੈ। ਚਾਰ ਪਦਾਰਥ ਫਿਰ ਤੁਹਾਡੇ ਕਿੱਥੇ ਗਏ, ਉਹ ਰੋਜ਼ ਸੁਬਾਹ ਸ਼ਾਮ ਇਸ਼ਨਾਨ ਕਰਨਾ, ਚਾਰ ਪਦਾਰਥ ਮਿਲ ਗਏ, ਦੱਸੋ ਵੀ ਇਹਦੇ ਨਾਲ ਮਿਲਦੇ ਨੇ। ਉਹ ਚਾਰ ਪਦਾਰਥ ਕਹਿੰਦੇ, ਉਹ ਚਾਰ ਪਦਾਰਥ ਨਹਾਉਣ ਵਾਲਾ ਫਿਰ ਕਿਵੇਂ ਮਿਲੇ, ਉਹ ਸਾਬਤ ਕਰੋ ਪਹਿਲਾਂ, ਮਿਲਦੇ ਨੇ ਮੇਰੇ ਚਾਰ ਪਦਾਰਥ। ਗੁਰਬਾਣੀ ਸਾਬਤ ਕਰਦੀ ਉਹ ਚਾਰ ਪਦਾਰਥ ਹੈ ਕੀ, ਮਿਲਦੇ ਕਿਵੇਂ ਨੇ ਇਹਨਾਂ ਦੇ, ਤਾਂ ਚਾਰ ਪਦਾਰਥ ਉਹ ਹੀ ਨੇ ਫਿਰ ਮਾਇਆ ਵਾਲੇ ਦੋ ਨੰਬਰ ਦੇ, ਅਦਮ ਚੜਾਲੀ ਭਾਈ ਬ੍ਰਾਹਮਣੀ। ਕਿਉਂ ਧਰਮ ਇਹ ਤਾਂ ਠੀਕ ਹੈ, ਅਰਥ ਇਹ ਦੂਆ ਆ ਗਿਆ ਦੋ ਨੰਬਰ ਦਾ, ਕਾਮ ਦੋ ਨੰਬਰ ਦਾ, ਮੋਹ ਫਿਰ ਇੱਕ ਨੰਬਰ ਦਾ, ਵਿਚਾਲਾ ਵਿਚਾਲਾ ਖੋਟ ਹੈ, ਅਰਧਾ ਤੇ ਠੀਕ ਹੈ। ਅਰਥਾਂ ਦਾ ਜਿਹੜਾ ਕਾਮ ਨੇ ਇਹ ਆਪਣੀ ਹੈ, ਮਰਜ਼ੀ ਆਪਣੀ ਹੈ, ਲੈਵਲ ਦੂਆ। ਅੰਦਰ ਵੀ ਬਿਸ਼ਨ ਕੌਰ ਹੈ, ਉਹ ਚਾਹੁੰਦਾ ਮੁਕਤੀ ਹੈ, ਕਹਿੰਦਾ ਕਾਮਨਾ ਵੀ ਨਹੀਂ ਛੱਡਣੀ, ਮੁਕਤੀ ਕਿਵੇਂ ਬਣ ਜੂ। ਚਾਹੁੰਦਾ ਧਰਮ, ਧਰਮ ਧਰਮ ਚੋਂ ਕੀ ਚਾਹੁੰਦਾ, ਅਰਥ ਵੀ ਅਰਥ ਸਾਰੇ ਸਾਰੇ ਅਰਥ ਸਾਨੂੰ ਮੇਰੇ, ਇਹਦਾ ਤਾਂ ਨਾ ਧਰਮ ਹੈ ਤੁਹਾਡਾ, ਇਹਨਾਂ ਦਾ ਧਰਮ ਇਸ ਕਰਕੇ ਵੀ ਸੰਸਾਰੀ ਅਰਥ ਸਨ ਸਾਡੇ, ਸੰਸਾਰੀ ਲੋੜਾਂ ਵਾਸਤੇ ਧਰਮ ਹੈ, ਜਿਹੜਾ ਸੰਸਾਰੀ ਲੋੜਾਂ ਵਾਸਤੇ ਧਰਮ ਹੈ ਉਹ ਗੁਰਮਤ ਨਹੀਂ ਹੈ। ਗੁਰਮਤ ਦਾ ਪਰਲੋਕ ਪਹਿਲਾਂ, ਇਹ ਤਾਂ ਉਹਦੀ ਡਿਊਟੀ ਹੈ, ਸਾਡੀ ਨਹੀਂ ਡਿਊਟੀ ਹੈ, ਇਹ ਪਰਮੇਸ਼ਰ ਨੇ ਦੇਣਾ ਹੀ ਦੇਣਾ। ਇਹ ਤੇ ਗੱਤਾ ਤਾਂ ਕਿਹਾ ਹੋਇਆ, ਉਡਾ ਉਡਾ ਵੈ ਸੈਕੋ ਸਾਧ ਸਵਾਛੇ ਬਚਨੇ ਛੜਿਆ, ਤੈਨੂੰ ਕਬਣ ਖਿਲਾਦਾ ਕਬਣ ਚੁਕਾਦਾ ਮਨੂ ਸਿਮਰਨ ਕਰਿਆ, ਇਹਦੇ ਖਾਤਰ ਲੈ ਗਿਆ ਹੋਇਆ। ਪਰ ਉਹ ਤਾਂ ਉਹਦੇ ਭਰੋਸਾ ਕਿਉਂ ਕਰੀਏ ਅਸੀਂ, ਕਿਉਂ ਕਰੀਏ ਇਸ ਗੱਲ ਤੇ ਭਰੋਸਾ, ਕੀ ਇਤਵਾਰ ਹੈ ਪਰਮੇਸ਼ਰ ਦਾ। ਸਾਧੂ ਸੁਖ ਪਾਵੇ ਕਲ ਸਾਗਰ, ਚਾਰ ਚਰਨ ਬਹੁ ਆਗਰ, ਬਹੁ ਆਗਰ ਚਰਨ ਕੀ ਨੇ, ਚਾਰ ਚਾਰ ਪਦਾਰਥ ਕੀ ਤੇ, ਚਾਰ ਪਦਾਰਥ ਕੀ ਤੇ, ਧਰਮ ਕੀ ਸੀ, ਗਿਆਨ ਸੀ, ਜੈ ਗਿਆਨ ਤੈ ਧਰਮ ਹੈ, ਜੇ ਇੱਥੇ ਗਿਆਨ ਨੀ ਧਰਮ ਕਾਹਦਾ, ਉਹ ਕੀ ਕਰਨਾ, ਕਿਉਂ ਜਨਮ ਹੋਇਆ, ਇਹ ਗਿਆਨ ਪਹਿਲਾਂ ਹੁੰਦਾ ਤਾਂ ਇੱਕ ਚਰਨ ਪਹਿਲਾਂ ਪੂਰਾ ਹੁੰਦਾ। ਪ੍ਰਾਣੀ ਤੋਂ ਆਇਓ ਲਾਹਾ ਲੈਣ, ਲੱਗਿਓ ਕਿ ਫੱਕੜੇ ਸਭ ਮੁਕਦੀ ਚੱਲੀ ਰਹਿਣ, ਪਹਿਲਾ ਚਰਨ ਇਹ ਹੈ, ਇਹ ਜਾਣੇ ਨੀ ਤੈਨੂੰ ਪਤਾ ਕੀ ਹੈ, ਫਿਰ ਪਹਿਲਾ ਇਹ ਚਰਨ। ਪਹਿਲੀ ਗੱਲ ਜਿਹੜੀ ਦੱਸੀ ਹੋਈ ਹੈ, ਗਿਆਨ ਗੁਰਬਾਣੀ ਦਾ ਗਿਆਨ ਪਹਿਲਾ ਚਰਨ, ਗਿਆਨ ਦਾ ਵੱਧਾ ਮੁਕਤੀ ਮਿਲ ਜਾਏਗੀ, ਦੂਜਾ ਚਰਨ ਮੁਕਤੀ ਹੈ। ਗਿਆਨ ਪਦਾਰਥ ਪਹਿਲਾ, ਮੁਕਤ ਪਦਾਰਥ ਦੂਜਾ। ਮੁਕਤ ਪਦਾਰਥ ਕੀ ਹੈ, ਮੁਕਤ ਪਦਾਰਥ ਮਰ ਗਿਆ ਸੰਸਾਰ ਛੱਡਤਾ, ਜਿਉਂਦੇ ਨਹੀਂ,
मुक्ति होगी मरे मरिया तो मुक्ति होगी मरे से बिना मुक्ति कितों होती है मर जा कोई मुक्त बनया हो जाए कभी हो जाऊ ज्योदा ही मर गया वो नहीं मरिया ज्योदा ही मर गया जीव तो जेडे मरते ने वो मुक्त होते ने जीवन मुक्ता जीवन मरने को गल है जेड़ा जीवन मरिया उ जीवन मुक्त है जीवन दया मर जाना या जीवन मुक्त हो जाना गल एक ही है जीव तो एवं मर गया ज्योदे मरना जीवन मुक्त अवस्था है तो गांह रह गया हूं ज्योदा होना मर के मरिया फिर फुर जीव है वह नाम ना होना तुरकी बन नाम बुझण ना होना नाम ना ज्योदा होना नाम पदार्थ जन्म पदार्थ नाम ना जन्म होना नानक नाम मिले ता जीवन तीया पदार्थ है नाम उधर जीवन दान मिलने दोबारा चौथा पदार्थ बस उधर जन्म पदार्थ है फिर नाम पदार्थ ना जन्म पदार्थ है चारे जन्म चारे हो गए पूरे एक कितो हो गए पूरे किमें कर लोगे तुम कौन कि उपदेश कर लिया कितने हो गया छड गए बह गए सारे साधु सुख पावे कल सागर साधु सुख पावे कल सागर कहो कबीर बहु कोई साधु जड़े ने साधुआ ने चार पदार्थ पाए ने इस करके ए कल कलयुग दे विच भव सागर विच कल सागर है कल सागर असल च कल्पना दा सागर है कल काल दा सागर है मौत दा सागर है आ की है वृत मंडल है काल है कल्प एक काल दा सागर है मरने सब ने इत मरन लिखाए मंडल में आए एक कल सागर है कल सागर जी कोई सुखी है तो साधु है क्योंकि चारे पदार्थ जो मिल गए ना इतने का जीवन है को ना इतने का कोई गुरु लागू है या इतिहा जीवन त्यागता उन्हें ऐतिहाली देह त्यागती उन्हें उन्होंने नवी देह मिल गई नवा जन्म मिल गया इस करके वो इतने रहा हो सुख है होर किसी सुख नहीं इतने ऐ संसार भव सागर विच सिर्फ साधु साधु सुखी और कोई सुखी नहीं जेड़ा साधु है वह सुखी है जेड़ा सुखी नहीं वह साधु नहीं जेड़ा गुरमुख है वही सुखी है वही साधु है बाकी कोई सुखी नहीं चार पदार्थ जिन्हें प्राप्त कर ले वही सुखी है बाकी सब बकवास है अग्नि का आनंद आनंद सबको कहे वाली गल है जे असी क्या सुखी नहीं है फिर साढ़े शक करे वो अपने आप की कमजोरी बचाने करके ही है बाकी तो सब हाँ जी कहो कबीर बो कई करीजा सब छोड़ महारस पीजा कबीर कहना भी बहुत ही गल की कह बहुता कथन की करना मुकदी गल इत है कि संसार के सारे रस छड़ के रस का दे संसार के शरीर के रस नहीं कथा वार्ता के रस मतां के रस अरे फसाने वाले ने सारे अड अड ग्रंथा दे रस अड अड उपदेशा दे रस ए छड़दे हो सारे ही छोड़ महारस पीजा आ महारस है गुरबाणी का नाम रस एनू पी लो जे किसी ने सुख लेना है जे नहीं लेना ठीक है सर्व रस सारे सारे मतां दे रस ने जेड़े उन्होंने छड़ के महारस पी लो नाम महारस हुंदा नाम महारस पी लो सखिए नाम महारस है महारस कहता महारस की होंगे गुरु गांव गुरबा